ਦੁਨੀਆ ਵਿੱਚ ਇੱਕ ਨਵਾਂ ਰੈਵੋਲੂਸ਼ਨ ਆ ਰਿਹਾ ਹੈ, ਆਰਟੀਫੀਸ਼ੀਅਲ ਇੰਟੈਲੀਜੈਂਸ। AI is far more dangerous. The end of the human race. I'm creating a nuclear bomb. 40% of jobs in the world will be displaced by technology. ਕੁਝ ਲੋਕ ਇਸ ਨੂੰ ਵਰਦਾਨ ਮੰਨ ਰਹੇ ਨੇ ਤੇ ਕੁਝ ਤਬਾਹੀ ਦੀ ਸ਼ੁਰੂਆਤ। ਤੁਹਾਡੀ ਫੋਟੋ, ਵੀਡੀਓ ਤੇ ਆਵਾਜ਼ ਨਾਲ ਇਸ ਤਰ੍ਹਾਂ ਛੇੜਛਾੜ ਕੀਤੀ ਜਾ ਸਕਦੀ ਹੈ ਕਿ ਤੁਸੀਂ ਅਤੇ ਤੁਹਾਨੂੰ ਜਾਣਨ ਵਾਲੇ ਵੀ ਧੋਖਾ ਖਾ ਜਾਣ ਕਿ ਇਹ ਅਸਲੀ ਹੈ ਜਾਂ ਨਕਲੀ। All you need are a couple of pictures, like the ones you share on social media, where they can be taken and used by everybody. Maybe the beginning of a horrible future. A future where my identity can be stolen just like that. Where I can go to prison for things that I would never do. Imagine my credit score being destroyed, Dad. Or my voice copied to scam you, Mom. Mom, I'm in trouble. I need you to send me money, please. ਅੱਜ ਅਸੀਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਸੱਚਾਈ ਜਾਣਾਂਗੇ। ਇਸ ਦਾ ਹਊਆ ਬਣਾਇਆ ਜਾ ਰਿਹਾ ਹੈ, ਇਸ ਦਾ ਡਰ ਫੈਲਾਇਆ ਜਾ ਰਿਹਾ ਹੈ, ਇਸ ਦੇ ਹਊਏ ਅਤੇ ਡਰ ਨੂੰ ਕਿਵੇਂ ਜਿੱਤਿਆ ਜਾ ਸਕਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਵਨਪ੍ਰੀਤ ਕੌਰ। ਖੋਜ ਆਵਿਸ਼ਕਾਰ ਉਸ ਅੰਮ੍ਰਿਤ ਵਰਗਾ ਹੈ ਜਿਸ ਨੂੰ ਜਿਸ ਇਰਾਦੇ ਨਾਲ ਪੀਤਾ ਜਾਵੇ ਮਨੁੱਖ ਦਾ ਸੁਭਾਅ ਉਹ ਜਿਹਾ ਹੋ ਜਾਂਦਾ ਹੈ। ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਮਾਮਲੇ ਵਿੱਚ ਵੀ ਕੁਝ ਅਜਿਹਾ ਹੀ ਹੈ। ਜੇ ਤੁਸੀਂ ਇਸ ਨੂੰ ਸ਼ੈਤਾਨੀ ਦਿਮਾਗ ਨਾਲ ਸਮਝੋਗੇ ਤਾਂ ਤੁਸੀਂ ਸ਼ੈਤਾਨ ਬਣ ਜਾਓਗੇ। ਜੇ ਤੁਸੀਂ ਇਸ ਨੂੰ ਚੰਗੀ ਨੀਅਤ ਨਾਲ ਸਮਝੋਗੇ ਤਾਂ ਜੀਵਨ ਨੂੰ ਪੋਜ਼ਿਟਿਵ ਰੂਪ ਮਿਲੇਗਾ। ਚੈਟ ਜੀਪੀਟੀ ਦੀ ਦਸਤਕ ਤੋਂ ਬਾਅਦ ਹਜ਼ਾਰਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਟੂਲਸ ਡਿਵੈਲਪ ਹੋ ਰਹੇ ਨੇ। ਚੈਟ ਜੀਪੀਟੀ ਟੈਕਸਟ ਦੇ ਰੂਪ ਵਿੱਚ ਅਤੇ ਬਾਕੀ ਵੀਡੀਓ, ਫੋਟੋ ਅਤੇ ਆਡੀਓ ਦੇ ਰੂਪ ਵਿੱਚ। ਹਰ ਵੱਡੇ ਸੌਫਟਵੇਅਰ, ਭਾਵੇਂ ਉਹ ਗੂਗਲ, ਐਪਲ, ਮਾਈਕਰੋਸਾਫਟ ਹੋਵੇ ਜਾਂ ਅਡੋਬ, ਮਾਰਕੀਟ ਵਿੱਚ ਬਣੇ ਰਹਿਣ ਲਈ ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਵੱਡੇ ਪੱਧਰ ਤੇ ਅਪਣਾ ਰਹੇ ਨੇ। ਇਸ ਉੱਤੇ ਅਰਬਾਂ ਰੁਪਏ ਨਿਵੇਸ਼ ਕਰ ਰਹੇ ਨੇ। ਜਿਸ ਤਰ੍ਹਾਂ ਕਰੰਟ ਅਫੇਅਰ ਦੇ ਐਗਜ਼ਾਮ ਵਿੱਚ ਪਾਸ ਹੋਣ ਲਈ ਕਿਸੇ ਨੂੰ ਅਪ ਟੂ ਡੇਟ ਰਹਿਣਾ ਪੈਂਦਾ ਹੈ, ਉਸੇ ਤਰ੍ਹਾਂ ਕਿਸੇ ਨੂੰ ਪ੍ਰੋਫੈਸ਼ਨ ਵਿੱਚ ਪਾਸ ਹੋਣ ਲਈ, ਯਾਨੀ ਕਿ ਨੌਕਰੀ ਬਚਾਉਣ ਲਈ, ਵਧੀਆ ਸੈਲਰੀ ਪੈਕੇਜ ਅਤੇ ਮਾਰਕੀਟ ਵਿੱਚ ਬਣੇ ਰਹਿਣ ਲਈ ਆਰਟੀਫੀਸ਼ੀਅਲ ਇੰਟੈਲੀਜੈਂਸ ਵਾਲੇ ਕਦਮ ਹਰ ਹਾਲਤ ਵਿੱਚ ਵਧਾਉਣਾ ਹੀ ਪਵੇਗਾ। ਸਟੂਡੈਂਟਸ ਦੀ ਪੜ੍ਹਾਈ ਸੌਖੀ ਹੋ ਜਾਵੇਗੀ। ਅਸੀਂ ਇੱਕ ਦਿਨ ਵਿੱਚ ਹੀ 8 ਘੰਟੇ ਦੀ ਨੌਕਰੀ ਵਿੱਚ ਕਈ ਦਿਨਾਂ ਦਾ ਕੰਮ ਪੂਰਾ ਕਰ ਸਕਾਂਗੇ। ਵਪਾਰ, ਰਾਜਨੀਤੀ, ਵਿਗਿਆਨ, ਹਰ ਫੀਲਡ ਉੱਚ ਪੱਧਰ ਉੱਤੇ ਪ੍ਰਭਾਵਿਤ ਹੋਣ ਜਾ ਰਹੀ ਹੈ। ਜੋ ਕੰਮ ਕਰਨ ਵਿੱਚ ਸਾਨੂੰ ਕਈ ਘੰਟੇ ਲੱਗਦੇ ਸੀ, ਉਹ ਹੁਣ ਮਿੰਟਾਂ ਜਾਂ ਸਕਿੰਟਾਂ ਵਿੱਚ ਕੀਤਾ ਜਾ ਸਕਦਾ ਹੈ। AI ਦੀ ਤਾਕਤ ਸਾਡੀ ਕਲਪਨਾ ਤੋਂ ਵੀ ਵੱਧ ਹੈ। ਹਾਲਾਂਕਿ AI ਦੀ ਡਿਵੈਲਪਮੈਂਟ ਪਿਛਲੇ 5-7 ਸਾਲਾਂ ਤੋਂ ਚੱਲ ਰਹੀ ਹੈ, ਪਰ ਨਵੰਬਰ 2022 ਵਿੱਚ ਜਦੋਂ ਚੈਟ ਜੀਪੀਟੀ ਦਾ 3.5 ਵਰਜ਼ਨ ਲਾਂਚ ਹੋਇਆ ਤਾਂ ਲੋਕਾਂ ਨੇ ਇਸ ਨੂੰ ਨੋਟਿਸ ਕਰਨਾ ਸ਼ੁਰੂ ਕੀਤਾ। ਇਹ ਇੱਕ ਲਾਰਜ ਲੈਂਗੁਏਜ ਮਾਡਲ ਹੈ। ਹੁਣ ਇਹ ਮੰਨਿਆ ਜਾ ਰਿਹਾ ਹੈ ਕਿ ਭਵਿੱਖ ਸਿਰਫ AI ਦਾ ਹੀ ਹੈ। ਆਰਟੀਫੀਸ਼ੀਅਲ ਇੰਟੈਲੀਜੈਂਸ ਪੂਰੀ ਦੁਨੀਆ ਨੂੰ ਚਲਾਏਗੀ। ਚੈਟ ਜੀਪੀਟੀ ਬਣਾਉਣ ਵਾਲੀ ਕੰਪਨੀ ਦਾ ਨਾਮ ਓਪਨ AI ਹੈ, ਜੋ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਮਸ਼ਹੂਰ ਕੰਪਨੀ ਹੈ। ਚੈਟ ਜੀਪੀਟੀ ਨੇ 5 ਦਿਨਾਂ ਵਿੱਚ 1 ਮਿਲੀਅਨ ਤੋਂ ਵੱਧ ਯੂਜ਼ਰਸ ਬਣਾ ਲਏ ਨੇ। ਇਸ ਮੁਕਾਮ ਤੇ ਪਹੁੰਚਣ ਲਈ ਫੇਸਬੁੱਕ ਨੂੰ 10 ਮਹੀਨੇ, ਇੰਸਟਾਗ੍ਰਾਮ ਨੂੰ 2.5 ਮਹੀਨੇ ਅਤੇ ਨੈਟਫਲਿਕਸ ਨੂੰ 3.5 ਸਾਲ ਲੱਗੇ। ਜਦੋਂ ਮੈਨੂੰ ਚੈਟ ਜੀਪੀਟੀ ਬਾਰੇ ਪਤਾ ਲੱਗਾ ਕਿ ਇਹ ਕਿੰਨੀ ਹੈਲਪਫੁਲ ਹੈ ਤਾਂ ਪਹਿਲੀ ਗੱਲ ਜੋ ਮੇਰੇ ਦਿਮਾਗ ਵਿੱਚ ਆਈ ਉਹ ਇਹ ਸੀ ਕਿ ਕਾਸ਼ ਜਦੋਂ ਮੈਂ ਪੜ੍ਹਾਈ ਕਰ ਰਹੀ ਸੀ ਉਦੋਂ ਇਹ ਸਭ ਕੁਝ ਹੁੰਦਾ ਤਾਂ ਪੜ੍ਹਨਾ ਕਿੰਨਾ ਸੌਖਾ ਹੁੰਦਾ। ਪਰ ਫਿਰ ਮੈਂ ਦੇਖਿਆ ਕਿ ਸਿਰਫ ਇਹੀ ਇਸ ਦਾ ਕੋਈ ਇੱਕ ਫਾਇਦਾ ਨਹੀਂ ਹੈ। ਇਹ ਇਨਸਾਨ ਦੀ ਕ੍ਰੀਏਟੀਵਿਟੀ ਨੂੰ ਇੱਕ ਨਵੀਂ ਦਿਸ਼ਾ ਦਿੰਦਾ ਹੈ। ਤੁਸੀਂ ਚੈਟ ਜੀਪੀਟੀ ਤੋਂ ਕੋਈ ਵੀ ਸਵਾਲ ਪੁੱਛ ਸਕਦੇ ਹੋ ਤਾਂ ਤੁਹਾਨੂੰ ਉਸ ਦਾ ਇੱਕ ਸਿੰਪਲ, ਸੌਖੀ ਭਾਸ਼ਾ ਵਿੱਚ ਜਵਾਬ ਮਿਲਦਾ ਹੈ। ਉਦਾਹਰਨ ਲਈ, ਜੇਕਰ ਮੈਨੂੰ ਸਰਦਾਰ ਭਗਤ ਸਿੰਘ ਉੱਤੇ 300 ਸ਼ਬਦਾਂ ਵਿੱਚ ਇੱਕ ਆਰਟੀਕਲ ਚਾਹੀਦਾ ਹੈ ਤਾਂ ਚੈਟ ਜੀਪੀਟੀ ਕੁਝ ਸੈਕਿੰਡ ਵਿੱਚ ਲੇਖ ਤਿਆਰ ਕਰਕੇ ਮੈਨੂੰ ਦੇ ਦੇਵੇਗੀ। ਸਭ ਤੋਂ ਖਾਸ ਗੱਲ ਇਹ ਹੈ ਕਿ ਇਸ ਨਾਲ ਗੱਲ ਕਰਦੇ ਹੋਏ ਤੁਹਾਨੂੰ ਇੰਜ ਲੱਗੇਗਾ ਜਿਵੇਂ ਤੁਸੀਂ ਇਨਸਾਨ ਨਾਲ ਹੀ ਗੱਲ ਕਰ ਰਹੇ ਹੋਵੋ। ਹਾਲਾਂਕਿ ਸਿਸਟਮ ਸਤੰਬਰ 2021 ਦੀ ਨੌਲੇਜ ਕੱਟ ਆਫ ਡੇਟ ਦੇ ਕਾਰਨ ਮੌਜੂਦਾ ਘਟਨਾਵਾਂ ਨਾਲ ਸੰਬੰਧਿਤ ਸਵਾਲਾਂ ਦੇ ਜਵਾਬ ਦੇਣ ਵਿੱਚ ਅਸਮਰੱਥ ਹੈ। ਯਾਨੀ ਤੁਸੀਂ ਸਤੰਬਰ 2021 ਤੱਕ ਇਸ ਤੋਂ ਕੁਝ ਵੀ ਪੁੱਛ ਸਕਦੇ ਹੋ, ਪਰ ਇਸ ਤਰੀਕ ਤੋਂ ਬਾਅਦ ਤੁਹਾਨੂੰ ਚੈਟ ਜੀਪੀਟੀ ਵਿੱਚ ਕੋਈ ਨਵੀਂ ਜਾਣਕਾਰੀ ਨਹੀਂ ਮਿਲੇਗੀ। ਇਸ ਵਿੱਚ 100 ਦੇ ਕਰੀਬ ਭਾਸ਼ਾਵਾਂ ਦੱਸੀਆਂ ਜਾ ਰਹੀਆਂ ਨੇ। ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਤੁਸੀਂ ਚੈਟ ਦੀ ਭਾਸ਼ਾ ਦੀ ਵਰਤੋਂ ਕਰ ਸਕਦੇ ਹੋ, ਜਿਵੇਂ ਕਿ ਹਿੰਦੀ, ਪੰਜਾਬੀ ਜਾਂ ਜਿਸ ਵੀ ਭਾਸ਼ਾ ਵਿੱਚ ਤੁਸੀਂ ਗੱਲਬਾਤ ਕਰਦੇ ਹੋ। ਚੈਟ ਜੀਪੀਟੀ 2 ਸ਼ਬਦ ਚੈਟ ਪਲੱਸ ਜੀਪੀਟੀ ਤੋਂ ਬਣਿਆ ਹੈ। ਚੈਟ ਜੋ ਅਸੀਂ ਆਮ ਤੌਰ ਤੇ ਇੱਕ ਦੂਜੇ ਨਾਲ ਗੱਲ ਕਰਨ ਲਈ WhatsApp ਅਤੇ ਹੋਰ ਸੋਸ਼ਲ ਮੀਡੀਆ ਐਪਸ ਤੇ ਕਰਦੇ ਹਾਂ, ਅਤੇ GPT ਦਾ ਅਰਥ ਹੈ ਜਨਰੇਟਿਵ ਪ੍ਰੀ ਟ੍ਰੇਨਡ ਟਰਾਂਸਫਾਰਮਰ, ਯਾਨੀ ਇੱਕ ਪਹਿਲਾਂ ਤੋਂ ਟ੍ਰੇਨਡ ਮਸ਼ੀਨ ਜੋ ਪਹਿਲਾਂ ਤੁਹਾਡੀ ਗੱਲ ਸੁਣਦੀ ਹੈ, ਫਿਰ ਇਸ ਦਾ ਜਵਾਬ ਤਿਆਰ ਕਰਦੀ ਹੈ ਅਤੇ ਤੁਹਾਨੂੰ ਤੁਹਾਡੀ ਭਾਸ਼ਾ ਵਿੱਚ ਜਵਾਬ ਦਿੰਦੀ ਹੈ।
ਜਦੋਂ ਤੁਸੀਂ ਇਸ ਤੋਂ ਕੋਈ ਸਵਾਲ ਪੁੱਛਦੇ ਹੋ ਤਾਂ ਇਹ ਉਸ ਦਾ ਬਹੁਤ ਹੀ ਸਿੰਪਲ ਭਾਸ਼ਾ ਵਿੱਚ ਜਵਾਬ ਦਿੰਦੀ ਹੈ। ਅਜਿਹੀਆਂ ਮਸ਼ੀਨਾਂ ਨੂੰ ਚੈਟਬੋਟਸ ਕਿਹਾ ਜਾਂਦਾ ਹੈ। ਜਦੋਂ ਵੀ ਕੋਈ ਸਾਨੂੰ ਕੋਈ ਸਵਾਲ ਪੁੱਛਦਾ ਹੈ ਤਾਂ ਪਹਿਲਾਂ ਅਸੀਂ ਉਸ ਨੂੰ ਸੁਣਦੇ ਹਾਂ, ਸਮਝਦੇ ਹਾਂ, ਫਿਰ ਆਪਣੇ ਮਨ ਵਿੱਚ ਸੋਚਦੇ ਹਾਂ ਅਤੇ ਫਿਰ ਉਸ ਦਾ ਜਵਾਬ ਦਿੰਦੇ ਹਾਂ। ਇਸ ਤਰ੍ਹਾਂ ChatGPT ਦਾ ਕੰਮ ਹੈ। ਇਹ ਇੱਕ ਹਿਸਾਬ ਨਾਲ ਇਨਸਾਨ ਦੀ ਮਿਮਿਕਰੀ ਹੈ, ਯਾਨੀ ਕਿ ਮਨੁੱਖ ਦੀ ਹੀ ਨਕਲ। ChatGPT AI यानी आर्टिफिशियल इंटैलीजेंस ਦੀ ਮਦਦ ਨਾਲ ਕੰਮ ਕਰਦਾ ਹੈ। ਐਗਜ਼ਾਮਪਲ ਦੇ ਤੌਰ ਤੇ ਅਸੀਂ Alexa ਜਾਂ iPhone Siri ਬਾਰੇ ਗੱਲ ਕਰ ਸਕਦੇ ਹਾਂ, ਜੋ ਕਿ ਇਸ ਦਾ ਪੁਰਾਣਾ ਵਰਜ਼ਨ ਜਾਂ ਬੇਸਿਕ ਵਰਜ਼ਨ ਮੰਨਿਆ ਜਾ ਸਕਦਾ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ AI ਨੂੰ ਇੰਨਾ ਡਾਟਾ ਕਿੱਥੋਂ ਮਿਲਦਾ ਹੈ। ਇਸ ਦਾ ਇੱਕ ਬਹੁਤ ਹੀ ਸਿੰਪਲ ਜਵਾਬ ਹੈ, ਕੋਈ ਵੀ ਮਸ਼ੀਨ ਮਨੁੱਖ ਵੱਲੋਂ ਬਣਾਈ ਜਾਂਦੀ ਹੈ। ਇਸ ਲਈ ਸਪਸ਼ਟ ਹੈ ਕਿ ਡੇਟਾ ਵੀ ਮਨੁੱਖਾਂ ਤੋਂ ਮਸ਼ੀਨਾਂ ਤੱਕ ਪਹੁੰਚਦਾ ਹੈ, ਕਿਉਂਕਿ ਸਾਡੇ ਕੋਲ ਇੱਕ ਦਿਮਾਗ ਹੈ। ਇਸ ਦਿਮਾਗ ਦੀ ਮਦਦ ਨਾਲ ਅਸੀਂ ਵੱਡੇ ਕੰਪਿਊਟਰ ਬਣਾਏ ਨੇ ਅਤੇ ਮਨੁੱਖਾਂ ਨੇ ਇਸ ਨੂੰ ਇੰਨਾ ਕੁ ਵਧੀਆ ਬਣਾ ਦਿੱਤਾ ਹੈ ਕਿ ਇਹਨਾਂ ਮਸ਼ੀਨਾਂ ਦੀ ਲਰਨਿੰਗ ਪਾਵਰ ਹਿਊਮਨਸ ਨਾਲੋਂ ਵੀ ਕਈ ਗੁਣਾ ਵੱਧ ਗਈ ਹੈ। AI ਦੀ ਸਾਰੀ ਟੈਕਨੋਲੋਜੀ ਦੇ ਪਿੱਛੇ ਇੱਕ ਸਿੰਪਲ ਸਾਇੰਸ ਹੈ। ਜਿਵੇਂ ਸਾਡੇ ਦਿਮਾਗ ਵਿੱਚ ਨਰਵਸ ਹੁੰਦੀਆਂ ਨੇ ਜਿਨ੍ਹਾਂ ਨੂੰ ਅਸੀਂ ਨਿਊਰੋਨ ਕਹਿੰਦੇ ਹਾਂ, ਇਸੇ ਤਰ੍ਹਾਂ ਕੰਪਿਊਟਰ ਵਿੱਚ ਵੀ ਨਿਊਰਲ ਨੈਟਵਰਕ ਨਾਂ ਦਾ ਇੱਕ ਸਿਸਟਮ ਹੈ। ਮਤਲਬ ਕਿ ਕੰਪਿਊਟਰ ਨੂੰ ਸਿਖਾਇਆ ਗਿਆ ਹੈ ਕਿ ਇਨਸਾਨ ਵਾਂਗ ਕਿਵੇਂ ਸੋਚਣਾ ਹੈ। ਇਸ ਨੂੰ ਮਸ਼ੀਨ ਲਰਨਿੰਗ ਕਿਹਾ ਜਾਂਦਾ ਹੈ। ਫॉर ਐਗਜ਼ਾਮਪਲ, ਜਦੋਂ ਅਸੀਂ ਅਲੈਕਸਾ ਨੂੰ ਕੋਈ ਜੋਕ ਸੁਣਾਉਣ ਜਾਂ ਇਮੇਜ ਬਣਾਉਣ ਲਈ ਕਹਿੰਦੇ ਹਾਂ ਤਾਂ ਇਸ ਦੇ ਪਿੱਛੇ ਬਿਲੀਅਨਸ ਆਫ ਕੈਲਕੂਲੇਸ਼ਨਸ ਹੁੰਦੀਆਂ ਨੇ। ਹੁਣ ਜੇਕਰ ਤੁਹਾਡੇ ਮਨ ਵਿੱਚ ਇਹ ਸਵਾਲ ਹੈ ਕਿ ਜੇਕਰ ਗੂਗਲ ਪਹਿਲਾਂ ਮੌਜੂਦ ਹੈ ਤਾਂ ChatGPT ਦਾ ਕੀ ਫਾਇਦਾ? ਅਸੀਂ ਸਿੱਧਾ ਗੂਗਲ ਤੇ ਵੀ ਸਰਚ ਕਰ ਸਕਦੇ ਹਾਂ, ਪਰ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ChatGPT ਕੰਪਲੈਕਸ ਚੀਜ਼ਾਂ ਨੂੰ ਆਸਾਨ ਭਾਸ਼ਾ ਵਿੱਚ ਤੁਹਾਨੂੰ ਦੱਸਦੀ ਹੈ। ਜਦੋਂ ਵੀ ਅਸੀਂ ਗੂਗਲ ਉੱਤੇ ਕੁਝ ਸਰਚ ਕਰਦੇ ਹਾਂ ਤਾਂ ਕਈ ਆਰਟੀਕਲ ਸਾਹਮਣੇ ਆ ਜਾਂਦੇ ਨੇ, ਜਿਸ ਕਾਰਨ ਸਾਨੂੰ ਇੰਪੋਰਟੈਂਟ ਇਨਫੋਰਮੇਸ਼ਨ ਨੂੰ ਖੁਦ ਫਿਲਟਰ ਕਰਨਾ ਪੈਂਦਾ ਹੈ। ਪਰ ਤੁਸੀਂ ChatGPT ਤੋਂ ਜਿੰਨਾ ਪੁੱਛੋਗੇ ਇਹ ਤੁਹਾਨੂੰ ਉਨਾ ਹੀ ਜਵਾਬ ਦੱਸੇਗੀ। ਉਦਾਹਰਨ ਵਜੋਂ ਮੰਨ ਲਓ ਕਿ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ChatGPT ਵਿੱਚ ਲਿਖੋਗੇ ਕਿ ਮੈਨੂੰ ਇੱਕ ਪ੍ਰੋਪਰ ਡਾਈਟ ਪਲਾਨ ਦੱਸੋ ਜਿਸ ਨਾਲ ਮੇਰਾ ਭਾਰ ਘਟ ਸਕੇ। ਮੇਰਾ ਇੰਨਾ weight ਹੈ ਅਤੇ ਇੰਨੀ ਹਾਈਟ ਹੈ ਅਤੇ ਮੈਂ ਆਪਣਾ ਭਾਰ ਘਟਾਉਣਾ ਚਾਹੁੰਦੀ ਹਾਂ। ਜਵਾਬ ਵਿੱਚ ਤੁਹਾਨੂੰ ਪੂਰੇ ਦਿਨ ਦੇ ਹਿਸਾਬ ਨਾਲ ਇੱਕ ਡਾਈਟ ਚਾਰਟ ਮਿਲੇਗਾ। ਇਸ ਦੀ ਇੱਕ ਬਹੁਤ ਚੰਗੀ ਵਿਸ਼ੇਸ਼ਤਾ ਇਹ ਹੈ ਕਿ ਤੁਸੀਂ ਇੱਕ ਚੀਜ਼ ਨੂੰ ਜਿੰਨੀ ਵਾਰ ਮਰਜ਼ੀ ਸਰਚ ਕਰੋ, ਇਹ ਤੁਹਾਨੂੰ ਹਰ ਵਾਰ ਇੱਕ ਵੱਖਰਾ ਜਵਾਬ ਦੇਣ ਦੀ ਕੋਸ਼ਿਸ਼ ਕਰੇਗੀ। ਤੁਸੀਂ ਇਸ ਤੋਂ ਕੋਈ ਆਰਟੀਕਲ ਜਾਂ ਕਵਿਤਾ ਲਿਖਵਾ ਸਕਦੇ ਹੋ। ਤੁਸੀਂ ਇਸ ਤੋਂ ਸਿਹਤ ਸੰਬੰਧੀ ਸਵਾਲ ਪੁੱਛ ਸਕਦੇ ਹੋ, ਡੇਲੀ ਲਾਈਫ ਨਾਲ ਜੁੜੀਆਂ ਗੱਲਾਂ, ਰਿਸਰਚ ਬਾਰੇ, ਸਿੱਖਿਆ ਨਾਲ ਸੰਬੰਧਿਤ, ਜੌਬਸ ਰਿਲੇਟਡ ਜਾਂ ਹਿਸਟਰੀ ਬਾਰੇ। ਮਤਲਬ ਤੁਸੀਂ ਕੁਝ ਵੀ ਪੁੱਛ ਸਕਦੇ ਹੋ ਜਿਸ ਦਾ ਤੁਹਾਨੂੰ ਬਹੁਤ ਸਹੀ ਜਵਾਬ ਦੇਵੇਗੀ। ਬਸ ਇਹ ਗੱਲ ਧਿਆਨ ਵਿੱਚ ਰੱਖੋ ਕਿ ਜਿੰਨਾ ਜ਼ਿਆਦਾ ਵਿਸਥਾਰ ਨਾਲ ਤੁਸੀਂ ਸਵਾਲ ਪੁੱਛੋਗੇ ਉਸੇ ਹਿਸਾਬ ਨਾਲ ਤੁਹਾਨੂੰ ਸਹੀ ਜਵਾਬ ਮਿਲਣ ਦੇ ਚਾਂਸਸ ਵੱਧ ਜਾਂਦੇ ਨੇ। ਅਜੇ ਤਾਂ ChatGPT ਸਾਡੇ ਨਾਲ ਟੈਕਸਟ ਦੇ ਰੂਪ ਵਿੱਚ ਗੱਲਬਾਤ ਕਰਦੀ ਹੈ। 2030 ਤੱਕ ਇਸ ਦੇ ਔਰਲ ਫਾਰਮ ਵਿੱਚ ਕਮਿਊਨੀਕੇਸ਼ਨ ਕਰਨ ਦੀ ਪੋਸੀਬਿਲਿਟੀ ਜਤਾਈ ਜਾ ਰਹੀ ਹੈ। ਹੁਣ ਇਸ ਦੀਆਂ ਲਿਮਿਟੇਸ਼ਨਸ ਬਾਰੇ ਗੱਲ ਕਰਦੇ ਹਾਂ। ChatGPT ਇੱਕ ਓਪਨ ਸੋਰਸ ਪਲੇਟਫਾਰਮ ਹੈ। ਇਹ ਅਜੇ ਤੱਕ ਇੱਕ ਫਿਨਿਸ਼ ਪ੍ਰੋਡਕਟ ਨਹੀਂ ਹੈ। ਮਤਲਬ ਕਿ ਅਸੀਂ ਇਸ ਦੀ ਵਰਤੋਂ ਤਾਂ ਕਰ ਰਹੇ ਹਾਂ, ਪਰ ਇੱਕ ਨਜ਼ਰੀਏ ਤੋਂ ਇਸ ਦਾ ਐਕਸਪੈਰੀਮੈਂਟ ਹੀ ਚੱਲ ਰਿਹਾ ਹੈ ਕਿ ਕੀ ਇਹ ਆਪਣਾ ਕੰਮ ਸਹੀ ਢੰਗ ਨਾਲ ਕਰ ਰਹੀ ਹੈ ਜਾਂ ਜਿਸ ਮਕਸਦ ਲਈ ਇਸ ਨੂੰ ਬਣਾਇਆ ਗਿਆ ਹੈ ਉਸ ਅਨੁਸਾਰ ਕੰਮ ਕਰ ਰਹੀ ਹੈ। ChatGPT ਦਾ 3.5 ਵਰਜ਼ਨ ਫ੍ਰੀ ਵਿੱਚ ਅਵੇਲੇਬਲ ਹੈ, ਪਰ ਇਸ ਦੇ ਵਰਜ਼ਨ 4.0 ਦੀ ਮੰਥਲੀ ਫੀਸ 2000 ਰੁਪਏ ਦੇ ਕਰੀਬ ਹੈ। ਸਿੱਕੇ ਵਾਂਗ ਹਰ ਚੀਜ਼ ਦੇ ਦੋ ਪਾਸੇ ਹੁੰਦੇ ਨੇ, ਪੋਜ਼ਿਟਿਵ ਅਤੇ ਨੈਗੇਟਿਵ। ਜੇਕਰ AI ਦੇ ਫਾਇਦੇ ਨੇ ਤਾਂ ਯਕੀਨੀ ਤੌਰ ਤੇ ਇਸ ਦੇ ਕਈ ਨੁਕਸਾਨ ਵੀ ਨੇ। ਇਸ ਨਾਲ ਆਨਲਾਈਨ ਫਰਾਡ ਕਰਨਾ ਵੀ ਆਸਾਨ ਹੋ ਗਿਆ ਹੈ। ਕੋਈ ਵੀ AI ਦੀ ਮਦਦ ਨਾਲ ਤੁਹਾਡੇ ਪਰਿਵਾਰਕ ਮੈਂਬਰਾਂ ਦੀ ਆਵਾਜ਼ ਕੱਢ ਕੇ ਤੁਹਾਨੂੰ ਪਾਗਲ ਬਣਾ ਸਕਦਾ ਹੈ। ਅਜਿਹੇ ਕਈ ਮਾਮਲੇ ਸਾਹਮਣੇ ਵੀ ਆ ਚੁੱਕੇ ਨੇ ਜਿਨ੍ਹਾਂ ਵਿੱਚ AI ਦੀ ਹੈਲਪ ਨਾਲ ਫਰਾਡ ਕਰਨ ਵਾਲਿਆਂ ਨੇ ਲੋਕਾਂ ਨਾਲ ਉਹਨਾਂ ਦੇ ਰਿਸ਼ਤੇਦਾਰਾਂ ਦੀ ਆਵਾਜ਼ ਕੱਢ ਕੇ ਪੈਸੇ ਹੜਪੇ ਨੇ। ਕੋਈ ਤੁਹਾਡੀ ਫੋਟੋ ਜਾਂ ਵੀਡੀਓ ਦਾ ਮਿਸਯੂਜ਼ ਵੀ ਕਰ ਸਕਦਾ ਹੈ। ਇਸ ਦੀ ਸਿਆਸੀ ਤੌਰ ਤੇ ਵੀ ਦੁਰਵਰਤੋਂ ਕੀਤੀ ਜਾ ਸਕਦੀ ਹੈ। ਸਿਆਸੀ ਪਾਰਟੀਆਂ ਅਤੇ ਸਾਡੇ ਸਿਆਸਤਦਾਨ ਵੀ AI ਦਾ ਮਿਸਯੂਜ਼ ਕਰਕੇ ਤੁਹਾਨੂੰ ਮੂਰਖ ਬਣਾ ਸਕਦੇ ਨੇ, ਪਰ ਇਸ ਵਿੱਚ ਸਟ੍ਰੈਸ ਲੈਣ ਦੀ ਕੋਈ ਗੱਲ ਨਹੀਂ ਹੈ। ਇਸ ਦਾ ਸਭ ਤੋਂ ਵਧੀਆ ਹੱਲ ਇਹ ਹੋ ਸਕਦਾ ਹੈ ਕਿ ਤੁਸੀਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਚੰਗੀ ਤਰ੍ਹਾਂ ਕਰਨਾ ਸਿੱਖ ਲਓ। ਜੇਕਰ ਤੁਹਾਨੂੰ ਕਿਸੇ ਚੀਜ਼ ਬਾਰੇ ਚੰਗੀ ਜਾਣਕਾਰੀ ਹੈ ਤਾਂ ਤੁਸੀਂ ਜਲਦੀ ਪਛਾਣ ਸਕਦੇ ਹੋ ਕਿ ਇਹ ਫੈਕਟਸ ਨੇ ਜਾਂ ਫੇਕ ਚੀਜ਼। AI ਨਾਲ ਦੁਨੀਆ ਭਰ ਵਿੱਚ ਬੇਰੋਜ਼ਗਾਰੀ ਵਧੇਗੀ। ਲਗਭਗ 75 ਮਿਲੀਅਨ ਨੌਕਰੀਆਂ ਖਤਮ ਹੋ ਜਾਣਗੀਆਂ, ਪਰ ਘਬਰਾਓ ਨਾ, ਕਿਉਂਕਿ ਇਸ ਦੇ ਬਦਲੇ 133 ਮਿਲੀਅਨ ਨਵੀਆਂ ਨੌਕਰੀਆਂ ਪੈਦਾ ਹੋਣ ਦਾ ਅਨੁਮਾਨ ਵੀ ਹੈ। ਤੁਹਾਨੂੰ ਇਹ ਨੌਕਰੀ ਉਦੋਂ ਹੀ ਮਿਲੇਗੀ ਜਦੋਂ ਤੁਸੀਂ ਆਰਟੀਫੀਸ਼ੀਅਲ ਇੰਟੈਲੀਜੈਂਸ ਸਿੱਖੋਗੇ। ਜਿਵੇਂ ਕਾਰਾਂ ਦੇ ਆਉਣ ਤੋਂ ਬਾਅਦ ਘੋੜਾ ਗੱਡੀਆਂ ਨਾਲ ਸੰਬੰਧਿਤ ਨੌਕਰੀਆਂ ਖਤਮ ਹੋ ਗਈਆਂ ਸੀ, ਪਰ ਇਸ ਦੀ ਥਾਂ ਤੇ ਕਾਰਾਂ ਦੇ ਨਿਰਮਾਣ ਨਾਲ ਸੰਬੰਧਿਤ ਬਹੁਤ ਸਾਰੀਆਂ ਨੌਕਰੀਆਂ ਇਨਵੈਂਟ ਵੀ ਹੋਈਆਂ।
ਤੁਹਾਨੂੰ ਆਰਟੀਫੀਸ਼ੀਅਲ ਇੰਟੈਲੀਜੈਂਸ ਸਿੱਖਣਾ ਚਾਹੀਦਾ ਹੈ, ਕਿਉਂਕਿ ਭਾਵੇਂ ਕੋਈ AI ਮਸ਼ੀਨ ਤੁਹਾਡੀ ਨੌਕਰੀ ਨਾ ਖਾਵੇ, ਪਰ ਜੋ ਵਿਅਕਤੀ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਯੂਜ਼ ਕਰਨਾ ਜਾਣਦਾ ਹੈ ਉਹ ਯਕੀਨੀ ਤੌਰ ਤੇ ਤੁਹਾਡੀ ਜਗ੍ਹਾ ਲੈ ਸਕਦਾ ਹੈ। ਇਸ ਲਈ ਤੁਹਾਨੂੰ ਆਪਣੀ ਰੀਜਨਲ ਭਾਸ਼ਾ ਦੇ ਨਾਲ ਚੰਗੀ ਤਰ੍ਹਾਂ ਇੰਗਲਿਸ਼ ਆਉਣਾ ਵੀ ਬਹੁਤ ਜ਼ਰੂਰੀ ਹੈ। ਇਸ ਨੂੰ ਸਿੱਖਣ ਲਈ ਬਹੁਤ ਸਾਰੇ ਕੋਰਸ ਲਾਂਚ ਹੋ ਰਹੇ ਨੇ, ਬਹੁਤ ਸਾਰੇ ਸੌਫਟਵੇਅਰ ਆ ਰਹੇ ਨੇ। ਇਹ ਸਮਾਂ ਆਪਣੀ ਸਿੱਖਣ ਦੀ ਇੱਛਾ ਸ਼ਕਤੀ ਨੂੰ ਮਜ਼ਬੂਤ ਕਰਨ ਦਾ ਹੈ। ਸਮੇਂ ਦੇ ਨਾਲ ਆਪਣੇ ਗਿਆਨ ਨੂੰ ਅਪਡੇਟ ਕਰੋ, ਤਾਂ ਹੀ ਤੁਸੀਂ ਫਿਊਚਰ ਵਿੱਚ ਸਰਵਾਈਵ ਕਰ ਸਕੋਗੇ। ਤੁਹਾਡੇ ਭਵਿੱਖ ਲਈ ਸ਼ੁਭਕਾਮਨਾਵਾਂ ਦੇ ਨਾਲ ਮੈਂ ਤੁਹਾਨੂੰ ਅਲਵਿਦਾ ਕਹਿੰਦੀ ਹਾਂ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।